ਕੀ ਤੁਹਾਨੂੰ ਪਤਾ ਹੈ ਜਦੋਂ ਨੀਂਦ ਵਿੱਚ ਸਾਹ ਲੈਣ ਵਿੱਚ ਰੁਕਾਵਟ ਆਉਂਦੀ ਹੈ ਤਾਂ ਆਕਸੀਜਨ ਘੱਟ ਹੁੰਦੀ ਹੈ। ਇਸ ਨਾਲ ਦਿਲ ਅਤੇ ਦਿਮਾਗ ਉੱਤੇ ਭਾਰੀ ਦਬਾਅ ਪੈਂਦਾ ਹੈ। ਇਸੇ ਕਰਕੇ ਘੁਰਾੜੇ ਸਿਰਫ ਇੱਕ ਆਵਾਜ਼ ਨਹੀਂ ਬਲਕਿ ਖਤਰੇ ਦੀ ਚੇਤਾਵਨੀ ਹਨ। ਘੁਰਾੜਿਆਂ ਨਾਲ ਹਾਈ ਬਲੱਡ ਪ੍ਰੈਸ਼ਰ, ਸ਼ੂਗਰ, ਹਾਰਟ ਅਟੈਕ ਤੇ ਬ੍ਰੇਨ ਸਟ੍ਰੋਕ ਤੱਕ ਦੇ ਚਾਂਸ ਵੱਧ ਜਾਂਦੇ ਨੇ। ਪਰ ਯਾਦ ਰੱਖੋ, ਘੁਰਾੜਿਆਂ ਦਾ ਅਸਲ ਤੇ ਕੁਦਰਤੀ ਇਲਾਜ ਸਿਰਫ ਆਯੁਰਵੈਦ ਵਿੱਚ ਹੈ। ਜੈਤੀ ਆਯੁਰਵੇਦਾ ਦਾ ਸਨੋਰਿਵਾ ਇੱਕ ਵਿਸ਼ਵਾਸਯੋਗ ਹੱਲ ਜੋ ਘੁਰਾੜਿਆਂ ਨੂੰ ਕਾਬੂ ਕਰਦਾ ਹੈ ਤੇ ਨੀਂਦ ਨੂੰ ਗਹਿਰੀ ਤੇ ਸ਼ਾਂਤ ਬਣਾਉਂਦਾ ਹੈ। ਸਨੋਰਿਵਾ, ਕਿਉਂਕਿ ਸਿਹਤਮੰਦ ਨੀਂਦ ਹੀ ਤੁਹਾਡਾ ਅਸਲੀ ਜੀਵਨ ਹੈ। ਧੰਨਵਾਦ।